Hey everyone, how are you guys doing? So guys, ਅੱਜ ਮੈਂ ਤੁਹਾਨੂੰ ਇੱਕ ਹੋਰ ਜਗ੍ਹਾ ਤੇ ਲੈ ਕੇ ਜਾ ਰਹੀ ਹਾਂ ਜਿਸ ਦਾ ਨਾਮ ਹੈ ਮਿਨੀ ਇਟਾਲੀਆ ਔਰ ਇਸ ਨੂੰ ਲਿਓਲੈਂਡੀਆ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਐਂਡ ਹੁਣ ਅਸੀਂ ਇੱਥੇ ਚੱਲੇ ਹਾਂ ਮਿਨੀ ਇਟਾਲੀਆ। ਇਸ ਨੂੰ ਇਸ ਕਰਕੇ ਕਹਿੰਦੇ ਆ ਬਿਕੋਜ਼ ਇੱਥੇ ਨਾ ਇਟਲੀ ਦੇ ਵਿੱਚ ਜਿੰਨੀਆਂ ਵੀ ਬਿਲਡਿੰਗਸ ਬਣੀਆਂ ਹੋਈਆਂ ਨਾ ਉਹਨਾਂ ਦੇ ਮਿਨੀਏਚਰ ਫਾਰਮਸ ਲਾਈਕ ਮਿਨੀ ਵਾਲੇ ਵਰਜ਼ਨ ਨਾ ਇਸ ਥੀਮ ਪਾਰਕ ਦੇ ਵਿੱਚ ਬਣੇ ਹੋਏ ਆ। ਸੋ ਇਸ ਕਰਕੇ ਇਹਨੂੰ ਮਿਨੀ ਇਟਾਲੀਆ ਵੀ ਕਹਿੰਦੇ ਆ। ਐਂਡ ਤੁਹਾਨੂੰ ਉਹ ਸਾਰਾ ਕੁਝ ਦੇਖਣ ਨੂੰ ਮਿਲੇਗਾ ਹੁਣ। ਐਂਡ ਮੇਰੇ ਨਾਲ ਮੇਰਾ ਕਜ਼ਨ ਮੇਰੀ ਫੈਮਿਲੀ ਮੈਂਬਰਸ ਦੇ ਨਾਲ ਮੇਰਾ ਇੱਕ ਕਜ਼ਨ ਐਂਡ ਹਿਸ ਫੈਮਿਲੀ ਇਜ਼ ਗੋਇੰਗ ਐਜ਼ ਵੈਲ। ਹੁਣ ਅਸੀਂ ਸਾਰੇ ਉੱਥੇ ਪਹੁੰਚ ਕੇ ਉੱਥੇ ਮਿਲਾਂਗੇ ਐਂਡ ਦੈਨ ਅਸੀਂ ਫਿਰ ਉੱਥੇ ਖੂਬ ਸਾਰਾ ਇੰਜੋਏ ਕਰਾਂਗੇ। ਉਸ ਦਿਨ ਅਸੀਂ ਬਹੁਤ ਸਾਰੇ ਰਾਈਡਸ ਵੀ ਲਏ। ਬਹੁਤ ਸਾਰੇ ਰਾਈਡਸ ਤੋਂ ਸਾਨੂੰ ਡਰ ਵੀ ਲੱਗਿਆ and we were literally scared from some rides, but the day we went there ਉਸ ਦਿਨ ਬਹੁਤ ਜ਼ਿਆਦਾ ਗਰਮੀ ਸੀ ਉੱਥੇ। it was over 30 degrees and it was extremely hot, but we really enjoyed it and we really had a lot of fun. So ਚਲੋ ਅੱਜ ਮੈਂ ਤੁਹਾਨੂੰ ਵੀ ਦਿਖਾਣੀ ਆ ਮਿਨੀ ਇਟਾਲੀਆ ਔਰ ਲਿਓਲੈਂਡੀਆ। ਲੈਟਸ ਸੀ ਐਂਡ ਤੁਸੀਂ ਮੈਨੂੰ ਦੱਸਿਓ ਕਿ ਤੁਹਾਨੂੰ ਕਿੱਦਾਂ ਦਾ ਲੱਗਾ। ਐਂਡ ਇਫ ਯੂ ਹੈਵਨਟ ਸਬਸਕ੍ਰਾਈਬਡ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਸੋ ਐਨੀਵੇਜ਼ ਵਿਦਆਊਟ ਐਨੀ ਫਰਦਰ ਡਿਲੇ let's go to Mini Italia. Let's go. मिनी इटालिया ਇਹਦੇ ਵਿੱਚ ਛੋਟੇ ਛੋਟੇ ਮਿਨੀਏਚਰ ਬਿਲਡਿੰਗਸ ਬਣਾਏ ਹੋਏ ਜੋ ਵੀ ਇਟਲੀ ਦੀਆਂ ਫੇਮਸ ਥਿੰਗਸ ਆ ਨਾ ਉਹਨਾਂ ਨੂੰ ਇਹਨਾਂ ਨੇ ਮਿਨੀ ਫਾਰਮ ਦੇ ਵਿੱਚ ਛੋਟੇ ਬਣਾ ਕੇ ਇੱਥੇ ਪ੍ਰੈਜ਼ੈਂਟ ਕੀਤਾ ਹੋਇਆ ਹੈ। ਇਹ ਕਿਹੜੀ ਆ? ਥੀਏਟਰ ਯਾਰ ਇਹ ਹੈਗਾ ਇਹਨਾਂ ਦਾ ਸਟੇਡੀਅਮ। ਆ ਥੀਏਟਰ ਲਿਖਿਆ ਥੀਏਟਰ ਮੈਨੂੰ ਅੱਛਾ ਥੀਏਟਰ ਮੈਨੂੰ
ਵਾਟਸ ਡੋਮ ਡੋਮ ਉਹ ਰਾਈਟ ਮਿਲਾਨ ਤੋਂ ਬਣਿਆ ਹੋਇਆ ਚਰਚ ਦਿਸ ਇਜ਼ ਦਾ ਵਨ really hot today. बहुत ज़्यादा गर्मी है हाँ पानी स्प्रे ਵਧੀਆ ਅਸੀਂ ਚੱਲੇ ਹੁਣ ਇੱਕ ਰਾਈਡ ਤੇ ਬੱਚਿਆਂ ਵਾਲੇ ਐਰੋਪਲੇਨ ਦੇ ਉਹਦੇ ਤੇ ਅਸੀਂ ਰਾਈਡ ਕਰਨ ਲੱਗੇ ਹਾਂ ਇਹ ਵਾਲੇ this is Hello, I'm good. Buongiorno. ਤੁਸੀਂ ਨਹੀਂ ਆਣਾ ਇੱਥੇ ਟੋਪੀਆਂ ਟੋਪੀਆਂ ਉੜ ਜਾਣੀਆਂ ਸਾਰੀਆਂ ਫੜ ਕੇ ਰੱਖਿਓ ਇਹ ਸਭ ਤੋਂ ਪਿੱਛੇ ਸੀ ਅੰਦਰ ਨਾਲ ਹੀ ਆ ਗਏ
rồi. Hello. हाँ जी।